पंजाब में पंचायती चुनावों के नामांकन पत्र दाखिल की प्रक्रिया शुरू हो गई है, जो 19 दिसंबर तक सुबह 11 बजे से 3 बजे तक जारी रहेगी। नामांकन पत्र वापस की तारीख 21 दिसंबर है। इसी को लेकर आज भी उम्मीदवारों में काफी उत्साह देखने को मिल रहा था। सानू बड़ा वधिया हुंगारा मिल रहा है। मैं अपनी वाइफ नू खड़ाया जी सरपंच दी वोट च, ते पूरा हुंगारा मिल रहा है। काम जिहड़े करन पे पेंडिंग पे होए जिहड़े तुसीं करन वाले हो? काम तां बहुत पेंडिंग पे होए जी। ਆਪਾਂ ਨੂੰ ਮਤਲਬ ਕਿ ਥੋੜ੍ਹਾ ਸਾਡਾ ਨਿਊ ਗੁਰੂ ਤੇਗ ਬਹਾਦਰ ਨਗਰ ਇਲਾਕਾ ਹੈਗਾ ਵਾ, ਕੰਮ ਅਸੀਂ ਇੱਦਾਂ ਦੇ ਕਰਾ ਦਿੰਦੇ ਕਿ ਲੋਕ ਕਹਿਣਗੇ ਕਿ ਵਾਕਈ ਬਈ ਇਸ ਬੰਦੇ ਨੂੰ ਅਸੀਂ ਵੋਟ ਪਾ ਕੇ ਬਈ ਵਧੀਆ ਕੀਤਾ। ਅਸੀਂ ਇਹ ਹੈ ਜੀ, ਅਸੀਂ ਆਪਣੀ ਜਿਹੜੀ ਸਾਡੀ ਸੁਸਾਇਟੀ ਬਣੀ ਹੈ ਸਾਡੀ ਕਲੋਨੀ ਦੀ, ਅਸੀਂ ਸੁਸਾਇਟੀ ਦੇ ਵਿੱਚ ਬੈਠ ਕੇ ਅਸੀਂ ਇੱਕ ਸਰਕੂਲੇਟ ਕੀਤਾ ਸਾਰਿਆਂ ਨੂੰ ਵੀ ਜਿਹਨਾਂ ਬੰਦਾ ਉਮੀਦਵਾਰ ਬਣਨਾ ਚਾਹੁੰਦਾ ਕੋਈ ਵੀ ਵਾਰਡ 'ਚੋਂ ਉਹ ਆਪਣੀ ਆਪਸ਼ਨ ਦੇਵੇ। ਅਸੀਂ ਆਪਸ਼ਨ ਤੋਂ ਬਾਅਦ ਇੱਕ ਮੀਟਿੰਗ ਕੀਤੀ ਜੁਆਇੰਟ, ਜਿਹਦੇ ਵਿੱਚ ਅਸੀਂ ਸਰਬਸੰਮਤੀ ਨਾਲ ਹਰੇਕ ਵਾਰਡ ਦੇ ਵਿੱਚੋਂ ਇੱਕ ਇੱਕ ਬੰਦਾ ਜਿਹੜਾ ਮਤਲਬ ਕਿ ਸੇਵਾ ਕਰ ਸਕਦਾ ਜਿਹਦੇ ਕੋਲ ਟਾਈਮ ਹੈ ਉਹਨੂੰ ਅਸੀਂ ਲਿਆ। ਸਾਡੇ ਮਤਲਬ ਇਸ ਕੰਮ ਲਈ ਸਾਡੇ ਸਰਪੰਚ ਸਾਹਿਬ ਜਿਹੜੇ ਪਹਿਲੇ ਸਰ ਹਰਭਜਨ ਸਿੰਘ ਜੀ ਰਾਣੂ, ਉਹਨਾਂ ਦਾ ਬਹੁਤ ਉਹ ਰਿਹਾ ਸਹਿਯੋਗ। ਉਹਨਾਂ ਨੇ ਇਹ ਕਿਹਾ ਵੀ ਆਪਣਾ ਜਿਹੜਾ ਏਕਾ ਰੱਖੇ ਹੈ ਤਾਂ ਕਿ ਵੱਖ ਵੱਖ ਪੋਸਟਰ ਨਾ ਲਾਈਏ, ਨਾ ਤਾਂ ਆਪਾਂ ਕਿਸੇ ਦਿੱਖ ਖਰਾਬ ਕਰੀਏ ਕੰਧਾਂ ਦੀ, ਅਤੇ ਨਾ ਜਿਹੜੀ ਹੈਗੀ ਹੈ ਪ੍ਰੇਮ ਭਾਵਨਾ ਨਾਲ ਅਸੀਂ ਇਹ ਸਾਰਾ ਵੋਟਾਂ ਜਿਹੜੀਆਂ ਪਵਾ ਸਕੀਏ ਜਿਹੜੀ ਸਰਬਸੰਮਤੀ ਹੈ।